ਜੋ ਕੇਂਦਰ ਨੇ ਜਿਵੇਂ ਸਾਡੀ ਸਰਹੱਦ ਦੇ ਵਿੱਚ ਸਾਡੇ ਸ਼ੁਭਕਰਨ ਸਿੰਘ ਜੀ ਨੂੰ ਸ਼ਹੀਦ ਕੀਤਾ ਵਾ, ਜਿਵੇਂ ਉੱਥੇ ਗੱਡੀਆਂ ਟਰੈਕਟਰ ਪੰਨੇ ਤੋੜੇ ਆ, ਸਾਡਾ ਸਮਾਨ ਚੁੱਕ ਕੇ ਲੈ ਗਏ, ਪਾਣੀ ਵਾਲੀਆਂ ਟੈਂਕੀਆਂ ਵਿੱਚ ਦਵਾਈ ਪਾ ਕੇ ਗਏ ਆ, ਮੈਡੀਕਲ ਦਾ ਸਮਾਨ ਚੁੱਕ ਕੇ ਲੈ ਕੇ ਗਏ ਨੇ, ਜਿਵੇਂ ਸਾਡੇ ਵਾਲੇ ਪਾਸੋਂ ਬੰਦੇ ਚੱਕ ਕੇ ਕੁੱਟ ਕੇ ਮਾਰ ਕੇ ਫਿਰ ਸਾਡੇ ਖੇਤਾਂ 'ਚ ਸੁੱਟ ਕੇ ਗਏ। ਇੱਕ ਮੁੰਡਾ ਜਿਹੜਾ ਸੀ ਚੁੱਕ ਕੇ ਮਿਸਿੰਗ ਸੀ, ਉਹ PGI ਰੋਹਤਕ ਵਿੱਚ ਹੁਣ ਪਤਾ ਲੱਗਾ ਪਾਇਆ ਗਿਆ ਵਾ। ਔਰ ਜਿਵੇਂ ਉੱਥੇ 100 ਦੇ ਕਰੀਬ ਇੰਜਰਡ ਹੋਏ ਆ, ਇੱਧਰ 13 ਇੰਜਰਡ ਹੋਏ ਸੀਗੇ 21 ਦੇ ਵਿੱਚ। ਤੋ ਜਿਹੜੀ ਉਹ ਕਾਰਵਾਈ ਕੀਤੀ ਆ ਉਹਦੇ 'ਚ ਪੰਜਾਬ ਸਰਕਾਰ ਉੱਤੇ ਪਰਚਾ ਦਰਜ ਕਰੇ, ਇਹ ਗੱਲਾਂ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਅਪੀਲ ਕੀਤੀ ਸਾਰਿਆਂ ਨੂੰ ਵੀ ਸਾਰੇ ਘਰਾਂ ਦੇ ਵਿੱਚ ਕਾਲੇ ਝੰਡੇ ਲਾਏ ਜਾਣ, ਔਰ ਇਹ ਤੋਂ ਬਾਅਦ ਹਰ ਵਹੀਕਲ 'ਤੇ ਕਾਲਾ ਝੰਡਾ ਲਾਇਆ ਜਾਵੇ, ਔਰ ਇਸ ਤਰੀਕੇ ਨਾਲ ਪੂਰੇ ਦੇਸ਼ ਭਰ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣ।